ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਅਮਰੀਕਾ ਦੇ ਵਿੱਚ ਸਿੱਖਾਂ ਨਾਲ ਹੁੰਦੇ ਹੇਟ ਕ੍ਰਾਈਮਸ ਬਾਰੇ। ਤੇ ਮੇਰੀ ਟਰਬਨ ਨੂੰ ਤਾਰਨ ਦੀ ਕੋਸ਼ਿਸ਼ ਕੀਤੀ ਬਟ ਮੈਂ ਹੋਲਡ ਔਨ ਕਰ ਲਿਆ ਵੀ ਦੂਜੇ ਹੱਥ ਦੇ ਨਾਲ ਮੈਨੂੰ ਫੜ ਲਿਆ, ਕੰਟਰੋਲ ਕੀਤਾ, ਮਤਲਬ ਆਪਦੀ ਪੱਗ ਨਹੀਂ ਲੱਥਣ ਦਿੱਤੀ। Stop the hate! Stop the hate! Stop the hate! Mr. Mayor, please consider the safety of my community, Sikhs community. And the sword that you gave me is a symbol of how, as the mayor, I must be your protector. We all bleed the same, brothers and sisters. All shed blood looks the same. This is our fight for civil rights. This is our demand. Stop the hate. ਜਿਹੜਾ ਵਾ ਹੇਟ ਕ੍ਰਾਈਮ ਜਿਹੜੇ ਹੋ ਰਹੇ ਨੇ ਸਾਡੀ ਕਮਿਊਨਿਟੀ ਦੇ ਵਿੱਚ, ਇਹਨੂੰ ਕਿੱਦਾਂ ਆਪਾਂ ਸਟਾਪ ਕਰਨਾ, ਕਿੱਦਾਂ ਰੋਕਣਾ, ਉਹਦੇ ਵਾਸਤੇ ਸਾਰਿਆਂ ਨੇ ਆਪੋ ਆਪਣੇ ਵਿਚਾਰ ਰੱਖੇ ਆ। ਸਾਰੀ ਕਮਿਊਨਿਟੀ ਦੇ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵੀ ਸਾਰੇ ਇਕੱਠੇ ਹੋਇਆ ਕਰੋ ਇਹਨਾਂ ਦੇ ਪ੍ਰੋਗਰਾਮ 'ਤੇ, ਹੱਲਾ ਮਾਰਿਆ ਕਰੋ ਤੇ ਤਾਂ ਹੀ ਅਸੀਂ ਕਾਮਯਾਬ ਹੋਵਾਂਗੇ। ਸੋ ਬਹੁਤ ਵਧੀਆ ਉਪਰਾਲਾ ਹੈ ਪ੍ਰੈਸ ਕਾਨਫਰੰਸ ਆਰਗੇਨਾਈਜ਼ ਕਰਨ ਦਾ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਔਰ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੀ ਮੈਨੇਜਮੈਂਟ ਕਮੇਟੀ ਵੱਲੋਂ ਇਹ ਉਪਰਾਲੇ ਜਿਹੜੇ ਆ ਬਹੁਤ ਸਾਰਥਕ ਸਿੱਧ ਹੋਣਗੇ। ਪਿਛਲੇ ਦਿਨੀ ਨਿਊਯਾਰਕ ਦੇ ਰਿਚਮੰਡ ਹਿਲ 'ਚ ਸਿੱਖਾਂ ਤੇ ਹੋ ਰਹੇ ਹੇਟ ਕ੍ਰਾਈਮ ਦੇ ਕਈ ਮਾਮਲੇ ਸਾਹਮਣੇ ਆ ਰਹੇ ਨੇ, ਜਿਨ੍ਹਾਂ 'ਚ ਸਿੱਖਾਂ ਦੀ ਦਸਤਾਰ ਨੂੰ ਲੈ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਬੀਤੇ ਦਿਨੀ 19 ਸਾਲਾ ਨੌਜਵਾਨ ਮਨਜਿੰਦਰਪਾਲ ਸਿੰਘ ਤੇ ਗੁਰਦੁਆਰਾ ਸਾਹਿਬ ਜਾਂਦਿਆਂ ਬੱਸ ਦੇ ਵਿੱਚ ਹਮਲਾ ਕੀਤਾ ਗਿਆ। ਫਿਰ ਬਜ਼ੁਰਗ ਵਿਅਕਤੀ ਜਸਮੇਰ ਸਿੰਘ ਦੇ ਨਾਲ ਕੁੱਟਮਾਰ ਕੀਤੀ ਗਈ। ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਮੌਤ ਹੋ ਗਈ। ਇਸ ਘਟਨਾ ਦੇ ਨਾਲ ਸਾਰੇ ਪੰਜਾਬੀਆਂ ਦੀ ਹਿਰਦੇ ਵਿਲੂੰਦਰੇ ਗਏ, ਜਿਸ ਦੇ ਮੱਦੇਨਜ਼ਰ ਜਪਨੀਤ ਸਿੰਘ ਵੱਲੋਂ ਨਿਊਯਾਰਕ ਦੀ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਰਿਚਮੰਡ ਹਿਲ ਵਿਖੇ ਪ੍ਰੈਸ ਕਾਨਫਰੰਸ ਰੱਖੀ ਗਈ, ਜਿਸ ਦੇ ਵਿੱਚ ਪੰਜਾਬੀ ਕਮਿਊਨਿਟੀ ਸਮੇਤ ਅਮਰੀਕਨ ਲੀਡਰਸ ਦੇ ਵਿੱਚ ਐਡਰੀਨ ਐਡਮਸ, ਲਿਨ ਸ਼ੂਮੈਨ, ਟੋਮ ਸਵਾਜ਼ੀ, ਲਿੰਡਾ ਲੀ ਸਮੇਤ ਕਈ ਹੋਰ ਲੀਡਰ ਵੀ ਪਹੁੰਚੇ, ਜਿਨ੍ਹਾਂ ਨੇ ਇਨ੍ਹਾਂ ਘਟਨਾਵਾਂ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਅਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣ ਤੇ ਅੱਗੇ ਤੋਂ ਕੋਈ ਵੀ ਅਜਿਹੀ ਘਟਨਾ ਨਾ ਵਾਪਰਨ ਦਾ ਵਾਅਦਾ ਵੀ ਕੀਤਾ ਗਿਆ। ਇਸੇ ਤਰ੍ਹਾਂ ਹੀ ਨਿਊਯਾਰਕ ਦੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿਖੇ ਵੀ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ, ਜਿਸ ਦੇ ਵਿੱਚ ਪੰਜਾਬੀ ਕਮਿਊਨਿਟੀ ਸਮੇਤ ਨਿਊਯਾਰਕ ਦੇ ਮੇਅਰ ਐਰਿਕ ਐਡਮਸ ਅਤੇ ਅਸੈਂਬਲੀ ਵੂਮਨ ਜੈਨੀਫਰ ਰਾਜਕੁਮਾਰ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਦੋਵਾਂ ਵੱਲੋਂ ਇਨ੍ਹਾਂ ਘਟਨਾਵਾਂ ਤੇ ਦੁੱਖ ਜ਼ਾਹਿਰ ਕਰਦਿਆਂ ਇਨ੍ਹਾਂ ਘਟਨਾਵਾਂ ਦੇ ਦੋਸ਼ੀਆਂ ਨਾਲ ਸਖਤੀ ਨਾਲ ਨਜਿੱਠਣ ਅਤੇ ਅੱਗੇ ਤੋਂ ਕਦੇ ਵੀ ਕੋਈ ਅਜਿਹੀ ਘਟਨਾ ਨਾ ਵਾਪਰਨ ਦੀ ਸਹਿਮਤੀ ਦਿੱਤੀ। ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਅਜਿਹੀਆਂ ਮੁਸ਼ਕਲਾਂ ਦੇ ਵਿੱਚ ਅਮਰੀਕਨ ਲੀਡਰਸ ਸਿੱਖਾਂ ਦੇ ਨਾਲ ਆ ਕੇ ਖੜੇ ਹੋਏ ਨੇ। ਸੋ ਅੱਜ ਦੇ ਮੇਰਾ ਅਮਰੀਕਾ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਨਿਊਯਾਰਕ ਰਹਿੰਦੀ ਸਿੱਖ ਕਮਿਊਨਿਟੀ ਦੇ ਨੁਮਾਇੰਦੇ ਕਿਵੇਂ ਆਪਣੀ ਕਮਿਊਨਿਟੀ ਦੇ ਲਈ ਆਵਾਜ਼ ਚੁੱਕਦੇ ਨੇ ਅਤੇ ਕਿਵੇਂ ਅਮਰੀਕਨ ਲੀਡਰ ਸਿੱਖ ਕਮਿਊਨਿਟੀ ਦੇ ਮੋਢੇ ਨਾਲ ਮੋਢਾ ਲਾ ਕੇ ਔਖੇ ਵੇਲੇ ਖੜਦੇ ਨੇ। ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਅਮਰੀਕਾ ਦੇ ਵਿੱਚ ਸਿੱਖਾਂ ਨਾਲ ਹੁੰਦੇ ਹੇਟ ਕ੍ਰਾਈਮਸ ਬਾਰੇ। ਪਿਛਲੇ ਐਪੀਸੋਡ ਦੇ ਵਿੱਚ ਅਸੀਂ ਗੱਲਬਾਤ ਕੀਤੀ ਸੀ ਹਰਪ੍ਰੀਤ ਸਿੰਘ ਤੂਰ ਹੋਣਾ ਦੇ ਨਾਲ, ਪਰ ਇਸ ਐਪੀਸੋਡ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਸਾਡੀ ਕਮਿਊਨਿਟੀ ਵੱਲੋਂ ਕੀ ਉਪਰਾਲੇ ਕੀਤੇ ਗਏ ਆ ਉਸ ਘਟਨਾਵਾਂ ਨੂੰ ਲੈ ਕੇ ਔਰ ਉਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਫਿਰ ਨਾ ਵਾਪਰਨ ਉਹਦੇ ਲਈ, ਕਿਉਂਕਿ ਦੋ ਪ੍ਰੈਸ ਕਾਨਫਰੰਸਾਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਆਰਗੇਨਾਈਜ਼ ਕੀਤੀਆਂ ਗਈਆਂ, ਇੱਕ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਰਿਚਮੰਡ ਹਿਲ ਨਿਊਯਾਰਕ ਵਿਖੇ ਔਰ ਦੂਸਰੀ ਪ੍ਰੈਸ ਕਾਨਫਰੰਸ ਆ ਜਿਹੜੀ ਉਹ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਨਿਊਯਾਰਕ ਵਿਖੇ ਹੋਈ ਹੈ। ਕਿਉਂਕਿ ਰਿਚਮੰਡ ਹਿਲ ਦੀਆਂ ਦੋ ਵੱਡੀਆਂ ਘਟਨਾਵਾਂ ਜਿਹੜੀਆਂ ਹੋਈਆਂ ਜਿਹਦੇ ਕਰਕੇ ਸਾਨੂੰ ਕੁਝ ਕਰਨ ਦੀ ਲੋੜ ਸੀ ਔਰ ਇਸ ਇਸ਼ੂ ਨੂੰ ਸੀਰੀਅਸਲੀ ਲੈਣ ਦੀ ਲੋੜ ਸੀ। ਪਹਿਲੀ ਘਟਨਾ ਜਿਹੜੀ ਹੋਈ ਆ ਰਿਚਮੰਡ ਹਿਲ ਏਰੀਆ ਦੇ ਵਿੱਚ ਲੈਫਰਡਸ ਔਰ ਲਿਬਰਟੀ ਤੇ ਮਨਜਿੰਦਰ ਸੰਧੂ 19 ਸਾਲ ਦਾ ਨੌਜਵਾਨ ਹੈ, ਜਦੋਂ ਬੱਸ ਦੇ ਵਿੱਚ ਆਉਂਦਾ ਹੈ, ਉੱਥੇ ਉੱਤਰ ਲੱਗਦਾ ਹੈ ਬੱਸ ਦੇ ਵਿੱਚੋਂ ਤੇ ਫਿਰ ਉਸ ਤੋਂ ਬਾਅਦ ਉਸ ਦੀ ਪੱਗ ਨੂੰ ਨਿਸ਼ਾਨਾ ਬਣਾਇਆ ਜਾਂਦਾ ਕਿਸੇ ਵੱਲੋਂ। ਹਾਲਾਂਕਿ ਉਹ ਗ੍ਰਿਫਤਾਰ ਵੀ ਹੋ ਗਿਆ ਹੈ। ਉਸ ਦੀ ਪੱਗ ਨੂੰ ਲੈ ਕੇ ਉਹਦੇ ਤੇ ਅਟੈਕ ਕੀਤਾ ਜਾਂਦਾ ਹੈ।
ਫਿਰ ਉਸ ਤੋਂ ਬਾਅਦ ਕੁਝ ਦਿਨਾਂ ਬਾਅਦ ਇੱਕ ਹੋਰ ਘਟਨਾ ਹੁੰਦੀ ਹੈ ਜਿਹੜੀ ਜਸਮੇਰ ਸਿੰਘ ਹੁਣਾਂ ਦੇ ਨਾਲ ਵਾਪਰੀ ਹੈ। ਸੁਭੇਗ ਸਿੰਘ ਮਲਤਾਨੀ ਸਾਡੀ ਕਮਿਊਨਿਟੀ ਦੇ ਬੜੇ ਜਾਣੇ ਪਹਿਚਾਣੇ ਨੇ, ਸਾਰੀ ਕਮਿਊਨਿਟੀ ਉਹਨਾਂ ਨੂੰ ਜਾਣਦੀ ਹੈ, ਔਰ ਉਹਨਾਂ ਦੇ ਫਾਦਰ ਸਾਹਿਬ ਜਸਮੇਰ ਸਿੰਘ, ਉਹਨਾਂ ਦੇ ਨਾਲ ਇੱਕ ਘਟਨਾ ਵਾਪਰਦੀ ਹੈ। ਪਹਿਲਾਂ ਇੱਕ ਐਕਸੀਡੈਂਟ ਹੁੰਦਾ ਹੈ, ਫਿਰ ਉਸ ਤੋਂ ਬਾਅਦ ਉਹਨਾਂ ਦੇ ਨਾਲ ਹੱਥੋਂ ਪਾਈ ਹੁੰਦੇ ਆ, ਮਾਰਕੁੱਟ ਹੁੰਦੀ ਹੈ, ਫਿਰ ਉਸ ਤੋਂ ਬਾਅਦ ਹਸਪਤਾਲ ਜਾ ਕੇ ਜਸਮੇਰ ਸਿੰਘ ਹੁਣਾਂ ਦੀ ਮੌਤ ਹੋ ਜਾਂਦੀ ਹੈ। ਸੋ ਇਹ ਦੋ ਘਟਨਾਵਾਂ ਨੂੰ ਲੈ ਕੇ ਰਿਚਮੰਡ ਹਿੱਲ ਏਰੀਆ ਦੇ ਵਿੱਚ ਕੁਝ ਕਰਨ ਦੀ ਲੋੜ ਸੀ, ਔਰ ਸਾਡੀ ਕਮਿਊਨਿਟੀ ਨੂੰ ਇੱਥੋਂ ਦੇ ਲੀਡਰਸ ਨੂੰ ਨਾਲ ਲੈ ਕੇ ਕੁਝ ਕਰਨਾ ਚਾਹੀਦਾ ਸੀ। ਔਰ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਪਹਿਲੀ ਪ੍ਰੈਸ ਕਾਨਫਰੰਸ ਜਿਹੜੀ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਰਿਚਮੰਡ ਹਿੱਲ ਵਿਖੇ ਕੀਤੀ ਗਈ, ਜਿੱਥੇ ਐਡਰਿਨ ਐਡਮਜ਼ ਔਰ ਹੋਰ ਕਈ ਡੇਵਿਡ ਵੈਪਰਨ, ਲਿੰਡਾ ਲੀ ਔਰ ਹੋਰ ਕਈ ਜਿਹੜੇ ਅਮਰੀਕਨ ਲੀਡਰ ਜੌਨ ਲੂ ਹੋਣੀ, ਉਹ ਸਾਰੇ ਇੱਥੇ ਪਹੁੰਚੇ ਆ। ਔਰ ਇੱਕ ਪ੍ਰੈਸ ਕਾਨਫਰੰਸ ਜਿਹੜੀ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਮਾਣਾ ਸਿੱਖ ਸੈਂਟਰ ਵਿਖੇ ਹੋਈ ਹੈ, ਉੱਥੇ ਅਸੈਂਬਲੀ ਵੂਮਨ ਜੈਨੀਫਰ ਰਾਜਕੁਮਾਰ ਔਰ ਨਾਲ ਹੀ ਨਿਊਯਾਰਕ ਸਿਟੀ ਦੇ ਮੇਅਰ ਐਰਿਕ ਐਡਮ ਵੀ ਪਹੁੰਚੇ ਆ। ਸੋ ਮੇਅਰ ਤੱਕ ਜਿਹੜੇ ਆ ਉਹ ਸਾਡੀ ਕਮਿਊਨਿਟੀ ਦੇ ਨਾਲ ਆ ਕੇ ਹੁਣ ਖੜੇ ਨੇ, ਔਰ ਉਹਨਾਂ ਨੇ ਇਹ ਭਰੋਸਾ ਜਤਾਇਆ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਿੱਖਾਂ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨਹੀਂ ਵਾਪਰਨ ਦਿੱਤੀਆਂ ਜਾਣਗੀਆਂ, ਨਹੀਂ ਹੋਣਗੀਆਂ, ਔਰ ਜੇ ਕੋਈ ਹੁੰਦੀ ਆ ਤਾਂ ਉਹਦੇ 'ਤੇ ਪ੍ਰੋਪਰ ਇਨਵੈਸਟੀਗੇਸ਼ਨ ਹੋਏਗੀ। ਕਿਉਂਕਿ ਪਹਿਲਾਂ ਵਾਲੀਆਂ ਦੋ ਘਟਨਾਵਾਂ ਦੀ ਉਹਨਾਂ ਨੇ ਕਿਹਾ ਵੀ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਦੋਸ਼ੀਆਂ ਨੂੰ ਜਿਹੜੀ ਆ ਬਣਦੀ ਸਜ਼ਾ ਦਿੱਤੀ ਜਾਏਗੀ। ਸੋ ਆਓ ਤੁਹਾਨੂੰ ਪਹਿਲਾਂ ਸੁਣਾਉਂਦੇ ਆ ਮਨਜਿੰਦਰ ਸਿੰਘ ਸੰਧੂ ਹੁਣਾਂ ਦਾ ਕੀ ਕਹਿਣਾ ਹੈ, ਕਿਉਂਕਿ ਪਹਿਲੀ ਘਟਨਾ ਜਿਹੜੀ ਉਹਨਾਂ ਦੇ ਨਾਲ ਵਾਪਰੀ ਹੈ ਉਹਦੇ ਬਾਰੇ ਉਹਨਾਂ ਦਾ ਕੀ ਕਹਿਣਾ ਹੈ, ਕੀ ਉਹਨਾਂ ਦੇ ਨਾਲ ਹੋਇਆ ਹੈ, ਉਹਦੇ ਬਾਰੇ ਆਓ ਜਾਣਦੇ ਆ ਮਨਜਿੰਦਰ ਸਿੰਘ ਸੰਧੂ ਹੁਣਾਂ ਦੀ ਜ਼ੁਬਾਨੀ। ਕਿ ਮੈਂ ਉਤਰਨ ਲੱਗਾ ਸੀ ਬੱਸ ਦੇ ਵਿੱਚੋਂ, ਤਾਂ ਮੈਂ ਮੂਵ ਹੋਇਆ ਆਪਦੇ ਡੋਰ ਵੱਲ ਬਾਹਰ ਉਤਰਨ ਵਾਸਤੇ, ਤੇ ਇੱਕ ਕਾਲਾ ਬੰਦਾ ਸੀਗਾ, ਉਹਨੇ ਉਹ ਮੈਨੂੰ ਫੋਲੋ ਕੀਤਾ, ਪਿੱਛੇ ਆਇਆ ਮੇਰੇ, ਤੇ ਮੇਰੇ ਕੋਲ ਆ ਕੇ ਕਹਿੰਦਾ ਵੀ ਤੂੰ ਆਪਦਾ ਰੁਮਾਲ ਉਤਾਰ, ਕਿਉਂਕਿ ਮੈਂ ਰੁਮਾਲ ਬੰਨਿਆ ਹੋਇਆ ਸੀ ਮੂੰਹ 'ਤੇ ਕੋਵਿਡ ਕਰਕੇ, ਅਤੇ ਰੈਗੂਲਰ ਮਾਸਕ ਆਪਾਂ ਪਾ ਨਹੀਂ ਸਕਦੇ ਸੀ, ਅਤੇ ਕਿਉਂਕਿ ਟਰਬਨ ਬੰਨੀ ਹੋਈ ਆ। ਫਿਰ ਉਹਨੇ ਮੈਨੂੰ ਕਿਹਾ, 2 ਵਾਰੀ ਕਿਹਾ ਵੀ ਤੂੰ ਰੁਮਾਲ ਉਤਾਰ ਆਪਦਾ, ਅਤੇ ਮੈਂ ਜਸਟ ਮੇਰੇ ਹੱਥ ਇੱਥੇ ਸੀ, ਅਤੇ ਉਹਨੇ ਮੈਨੂੰ ਕਿਹਾ, ਮੇਰੇ ਟਰਬਨ ਨੂੰ ਪੁਆਇੰਟ ਆਊਟ ਕਰਕੇ ਕਿਹਾ, ਪੱਗ ਨੂੰ ਇਸ਼ਾਰਾ ਕਰਕੇ ਕਿਹਾ ਵੀ ਵੀ ਡੋਂਟ ਵੀਅਰ ਦਿਸ ਇਨ ਅਮਰੀਕਾ, ਮਤਲਬ ਵੀ ਇਹ ਅਸੀਂ ਅਮਰੀਕਾ ਦੇ ਵਿੱਚ ਬੰਨ੍ਹਦੇ ਨਹੀਂ ਗੇ। ਅਤੇ ਉਸ ਤੋਂ ਬਾਅਦ ਹੀ ਰਾਈਟ ਵੇ ਹੀ ਉਹਨੇ ਮਤਲਬ ਮੇਰੇ 'ਤੇ ਇੱਕ ਪੰਚ ਕੀਤਾ ਮੇਰੇ ਲੈਫਟ ਸਾਈਡ ਆਫ ਦਾ ਟਰਬਨ 'ਤੇ, ਅਤੇ ਮੇਰੀ ਟਰਬਨ ਨੂੰ ਤਾਰਨ ਦੀ ਕੋਸ਼ਿਸ਼ ਕੀਤੀ, ਬਟ ਮੈਂ ਹੋਲਡ ਔਨ ਕਰ ਲਿਆ ਵੀ ਦੂਜੇ ਹੱਥ ਦੇ ਨਾਲ ਮੈਨੂੰ ਫੜ ਲਿਆ, ਕੰਟਰੋਲ ਕੀਤਾ, ਮਤਲਬ ਆਪਦੀ ਪੱਗ ਨਹੀਂ ਲੱਥਣ ਦਿੱਤੀ। ਅਤੇ ਉਹਨੇ ਫਿਰ ਦੂਜੀ ਵਾਰੀ ਮੇਰੇ ਪਿੱਛੇ, ਉਦੋਂ ਨਾਲ ਦੀ ਨਾਲ ਹੀ ਉਹਨੇ ਦੂਜੀ ਵਾਰੀ ਮੇਰੇ ਪਿੱਛੇ ਬੈਕ ਆਫ ਦਾ ਹੈਡ ਟਰਬਨ ਤਾਰਨ ਦੀ ਕੋਸ਼ਿਸ਼ ਕੀਤੀ ਸੀਗੀ, ਅਤੇ ਉਹ ਐਗਜ਼ਿਟ ਕਰ ਗਿਆ ਪਿਛਲੇ ਡੋਰ ਥਾਣੀ। ਬਟ ਮੈਂ ਜਦੋਂ ਬੱਸ ਡਰਾਈਵਰ ਨੂੰ ਕਿਹਾ ਵੀ ਮੈਂ ਪੁਲਿਸ ਨੂੰ ਸੱਦਣਾ ਚਾਹੁੰਦਾ, ਅਤੇ ਰਾਈਟ ਵੇ ਉਦੋਂ ਫਰੰਟ ਡੋਰ ਦੇ ਵਿੱਚੋਂ ਐਂਟਰ ਕਰਕੇ, ਅਤੇ ਉਹਨੇ ਦੁਬਾਰਾ ਅਟੈਕ ਕੀਤਾ ਸੀ ਮੇਰੀ ਟਰਬਨ ਨੂੰ ਉਤਾਰਨ ਵਾਸਤੇ, ਬਟ ਉਹ ਟਰਬਨ ਨੂੰ ਉਤਾਰ ਨਹੀਂ ਸਕਿਆ, ਕਿਉਂਕਿ ਹਰੇਕ ਟਾਈਮ ਉਹ ਪੰਚ ਕਰਦਾ ਮੇਰੀ ਟਰਬਨ ਨੂੰ ਉਤਾਰਨ ਵਾਸਤੇ ਕਰਦਾ ਸੀਗਾ। ਅਤੇ ਉਹ ਤੋਂ ਬਾਅਦ ਉਹ ਜਦੋਂ ਉਹਨੇ ਲਾਸਟ ਟਾਈਮ ਮੇਰੇ ਪੰਚ ਕੀਤਾ ਨੱਕ 'ਤੇ, ਦੇ ਨੱਕ ਮੇਰਾ ਸਵੈਲ ਹੋ ਰਿਹਾ, ਮਤਲਬ ਸੁੱਜਿਆ ਪਿਆ ਨੱਕ ਹਜੇ ਵੀ ਰਾਈਟ ਨਾਓ, ਲਾਈਕ 7-8 ਦਿਨ ਹੋ ਗਿਆ, 9 ਦਿਨ ਹੋ ਗਿਆ, ਅਤੇ ਹਜੇ ਵੀ ਉਹ ਨੱਕ ਦੇ ਉੱਤੇ ਪੇਨ ਹੈਗਾ ਆ। ਉਹ ਜਦੋਂ ਭੱਜ ਗਿਆ, ਅਤੇ ਮੈਂ ਪੁਲਿਸ ਦੀ ਵੇਟ ਕੀਤੀ ਆ, ਪੁਲਿਸ ਆਈ ਹੈ, ਅਤੇ ਉਹਨਾਂ ਨੇ ਆਦੀ ਸਾਰੀ ਕਾਰਵਾਈ ਕੀਤੀ ਹੈ, ਅਤੇ ਇਹ ਹੇਟ ਕ੍ਰਾਈਮ ਦੇ ਵਿੱਚ ਆਈ ਡੋਂਟ ਨੋ ਹਜੇ ਤੱਕ ਜੱਜ ਹੋਇਆ ਕਿ ਨਹੀਂ, ਬਟ ਆਈ ਥਿੰਕ ਸੋ, ਆਈ ਹੋਪ ਸੋ, ਮਤਲਬ ਇਹ ਹੇਟ ਕ੍ਰਾਈਮ ਦੇ ਵਿੱਚ ਪਊਗਾ। ਸੋ ਤੁਸੀਂ ਸੁਣਿਆ ਮਨਜਿੰਦਰ ਸੰਧੂ ਹੁਣਾਂ ਦਾ ਕਹਿਣਾ ਹੈ ਵੀ ਕਿਸ ਤਰ੍ਹਾਂ ਉਹ ਬੱਸ ਦੇ ਵਿੱਚ ਉਹਨਾਂ ਦੇ ਨਾਲ ਹੱਥੋਂ ਪਾਈ ਹੋਏ ਔਰ ਉਹਨਾਂ ਦੀ ਪੱਗ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਸੋ ਸਾਡੀ ਪੱਗ ਨੂੰ ਲੈ ਕੇ ਖਾਸ ਤੌਰ ਤੇ ਨਿਊਯਾਰਕ ਦੇ ਵਿੱਚ ਸਾਨੂੰ ਕਿਸੇ ਹੋਰ ਕਮਿਊਨਿਟੀ ਦੇ ਨਾਲ ਮਿਲਾਇਆ ਜਾਂਦਾ, ਜਿਹਦੇ ਕਰਕੇ ਸਾਡੇ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ 9/11 ਤੋਂ ਬਾਅਦ ਹੁੰਦੀਆਂ ਜਾ ਰਹੀਆਂ ਨੇ। ਸੋ ਸਾਡੀ ਕਮਿਊਨਿਟੀ, ਸਾਡੇ ਜਿਹੜੇ ਇੱਥੋਂ ਦੀਆਂ ਗੁਰੂ ਘਰ ਕਮੇਟੀਆਂ, ਜਥੇਬੰਦੀਆਂ, ਉਹਨਾਂ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਪ੍ਰੈਸ ਕਾਨਫਰੰਸ ਕਰਕੇ ਸਾਰੀ ਦੁਨੀਆ ਨੂੰ ਦੱਸਿਆ ਗਿਆ ਹੈ ਵੀ ਆਹ ਅਮਰੀਕਨ ਲੀਡਰਸ ਆ, ਉਹਨਾਂ ਤੱਕ ਵੀ ਗੱਲ ਪਹੁੰਚਾਈ ਗਈ ਹੈ ਵੀ ਸਾਡੀ ਜਿਹੜੀ ਰਿਜ਼ੈਂਬਲੈਂਸ ਤੁਸੀਂ ਕਿਸੇ ਹੋਰ ਨਾਲ ਕਰਦੇ ਹੋ, ਅਸੀਂ ਉਹ ਨਹੀਂ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਇਹ ਪੰਜਾਬੀ ਕੌਣ ਨੇ, ਕਿੱਥੋਂ ਆਏ ਨੇ, ਅਸੀਂ ਪੰਜਾਬ ਨੂੰ ਬਿਲੋਂਗ ਕਰਦੇ ਹਾਂ, ਇਹ ਪੱਗ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ੀ ਹੋਈ ਆ। ਸੋ ਇਹ ਸਾਰਾ ਕੁਝ ਐਜੂਕੇਟ ਕਰਨ ਦੀ ਲੋੜ ਸੀ। ਬਹੁਤ ਵਧੀਆ ਉਪਰਾਲਾ ਹੈ। ਇੱਥੋਂ ਦੇ ਲੀਡਰਸ ਆ ਜਿਹੜੇ ਉਹ ਨਾਲ ਆ ਕੇ ਹੁਣ ਕਮਿਊਨਿਟੀ ਦੇ ਖੜੇ ਆ। ਸੋ ਆਓ ਹੁਣ ਤੁਹਾਨੂੰ ਸੁਣਾਉਂਦੇ ਆ ਸੁਭੇਗ ਸਿੰਘ ਹੁਣਾਂ ਦਾ ਕੀ ਕਹਿਣਾ ਹੈ, ਜਿਹੜੇ ਜਸਮੇਰ ਸਿੰਘ ਹੁਣਾਂ ਦੇ ਬੇਟੇ ਨੇ। ਜਸਮੇਰ ਸਿੰਘ ਹੁਣਾਂ ਦੀ ਮੌਤ ਹੈ ਜਿਹੜੀ ਪਿਛਲੇ ਦਿਨੀ ਹੋਈ ਹੈ, ਉਹਦੇ ਬਾਰੇ ਆਓ ਸੁਭੇਗ ਸਿੰਘ ਹੁਣਾਂ ਦੀ ਜ਼ੁਬਾਨੀ ਸੁਣਦੇ ਆ। ਸੁਭੇਗ ਸਿੰਘ ਹੁਣਾਂ ਦਾ ਕੀ ਕਹਿਣਾ ਹੈ? I'm just pleading, requesting to the elected official, especially His Excellency Mr. Mayor here, that there should be some strong measures for safety has to be taken. It has to be taken especially in the jurisdiction of precinct 102nd as well as 106th, where we have a very high density of Sikhs who practice Sikhism and wear turban as an article of faith.
let me tell you, Mr. Mayor, we are the 5th largest religion in the world, and all the gurus has taught us that equality must be prevailed. We feed everyone who comes to the doorsteps of our Gurdwara, millions of them in the world. When we close our evening prayer, we said, Tere Pane Sarbat da Pala. That means we want peace and prosperity for everyone. So we love everyone. We love every other minority. But why we are being targeted? That is the question. We are law-abiding citizen of United States. We love this country as much as others do. So I'm not taking that long time. I'm not here to speech for the speech, but I'm just, as a head of this great city and being a citizen of this great nation, I am requesting to you, please take some strong measures that at my stage, at my position, nobody else will be standing tomorrow. So please take strong measures. Being part of this community, I see in my office, everybody come. Sometimes they hit in their eye, sometimes they hit on their turban. They don't even express their case to the police because sometimes they had some immigration status issue, sometimes a language barrier. So, Mr. Mayor, please consider the safety of my community, Sikhs community. We are proud Americans, we are proud New Yorkers. ਸੋ ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਔਰ ਗੁਰਦੁਆਰਾ ਬਾਬਾ ਮੱਖਣ ਸ਼ਾਹ ਲਵਾਣਾ ਸਿੱਖ ਸੈਂਟਰ ਨਿਊਯਾਰਕ ਔਰ ਇਹਨਾਂ ਵੱਲੋਂ ਪ੍ਰੈਸ ਕਾਨਫਰੰਸਾਂ ਜਿਹੜੀਆਂ ਆਰਗੇਨਾਈਜ਼ ਕੀਤੀਆਂ ਗਈਆਂ ਅਮਰੀਕਨ ਲੀਡਰਸ ਨੂੰ ਲੈ ਕੇ, ਆਓ ਸੁਣਦੇ ਹਾਂ ਦੋਨੋਂ ਗੁਰੂ ਘਰ ਕਮੇਟੀਆਂ ਦੇ ਜਿਹੜੇ ਪ੍ਰੈਜ਼ੀਡੈਂਟ ਆ ਉਹਨਾਂ ਦਾ ਕੀ ਕਹਿਣਾ ਹੈ ਇਹਨਾਂ ਪ੍ਰੈਸ ਕਾਨਫਰੰਸ ਨੂੰ ਲੈ ਕੇ ਔਰ ਕਿਵੇਂ ਅਸੀਂ ਠੱਲ ਪਾ ਸਕਦੇ ਹਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਜਿਹੜੀਆਂ ਕਿ ਸਿੱਖਾਂ ਦੇ ਨਾਲ ਉਹਨਾਂ ਦੀ ਪੱਗ ਨੂੰ ਲੈ ਕੇ ਨਿਸ਼ਾਨਾ ਬਣਾਇਆ ਜਾਂਦਾ ਹੈ। ਅੱਜ ਆਪਾਂ ਸਿੱਖ ਕਲਚਰ ਸੁਸਾਇਟੀ ਦੇ ਵਿੱਚ ਪ੍ਰੈਸ ਕਾਨਫਰੰਸ ਬੁਲਾਈ ਸੀ ਜਿਹਦੇ ਵਿੱਚ ਕਿ ਸਾਰੇ ਅਸੈਂਬਲੀਮੈਨ, ਡੀਏ ਆਫਿਸ, ਪੁਲਿਸ ਵਾਲੇ, ਕਾਉਂਸਲਰ, ਸਾਡੇ ਕਾਂਗਰਸਮੈਨ ਦੇ ਆਫਿਸ ਸਾਰੇ ਹੀ ਇੱਥੇ ਆਏ ਸੀ ਤੇ ਉਹਨਾਂ ਨੇ ਜੋ ਕਿ ਪਿਛਲੇ ਦਿਨਾਂ 'ਚ ਜੋ ਕਿ ਇੱਥੇ ਇੱਕ ਸਾਡਾ ਬੇੜਾ ਆ ਮਨਜਿੰਦਰ ਸਿੰਘ ਸੰਧੂ 21 ਸਾਲ ਦੀ 19 ਸਾਲ ਦੀ ਏਜ ਆ ਤੇ ਉਹਨੂੰ ਬੱਸ ਦੇ ਵਿੱਚੋਂ ਉਹ ਸਵੇਰੇ ਗੁਰੂ ਘਰ ਵਿੱਚ ਮੱਥਾ ਟੇਕਣ ਵਾਸਤੇ ਆ ਰਿਹਾ ਸੀ ਤੇ ਇੱਕ ਸਿਰ ਫਿਰੇ ਨੇ ਜੋ ਕਿ ਅਨਐਜੂਕੇਟਡ ਪਰਸਨ ਸੀ ਉਹਨੇ ਉਹਨੂੰ ਪਿੱਛੋਂ ਹਿੱਟ ਕੀਤਾ ਤੇ ਉਹਨੂੰ ਇਹ ਕਿਹਾ ਕਿ ਤੁਸੀਂ ਇਹੋ ਜਿਹੀ ਪੱਗ ਇਹੋ ਜਿਹੀ ਟਰਮ ਲੈ ਕੇ ਤੁਸੀਂ ਇੱਥੇ ਕੰਟਰੀ 'ਚ ਤੁਹਾਡਾ ਕੋਈ ਥਾਂ ਨਹੀਂ ਹੈ, ਇੱਥੋਂ ਨਿਕਲੋ। ਅਤੇ ਉਹਨੂੰ ਜਿਹੜਾ ਪਿੱਛੋਂ ਜਿਹੜਾ ਉਹਨੇ ਪੰਚ ਕੀਤਾ ਤੇ ਫਿਰ ਤੇ ਹੋਰ ਜੋ ਉਹਨੇ ਕੀਤਾ ਉਹਦੇ ਵਾਸਤੇ ਇੱਕ ਤਾਂ ਕਾਨਫਰੰਸ ਸੀ। ਇੱਕ ਦੂਜਾ ਸਾਡੇ ਪਿਛਲੇ ਦਿਨ ਇੱਕ ਸਾਡਾ ਵੀਰ ਇੱਕ ਹੋਰ ਕਿਉਂਕਿ ਜੋ ਕਿ ਕਾਰ ਐਕਸੀਡੈਂਟ ਹੋਇਆ ਸੀ ਉਹਨਾਂ ਦਾ ਆਪਸ ਵਿੱਚ ਆਰਗੂਮੈਂਟ ਹੋਇਆ ਤੇ ਉਹ ਸਾਡੇ ਵੀਰ ਦੀ ਡੈਥ ਹੋ ਗਈ। ਉਹਦੇ ਬਾਰੇ ਸੀ ਕਿ ਇਹ ਜਿਹੜਾ ਵਾ ਹੇਟ ਕ੍ਰਾਈਮ ਜਿਹੜੇ ਹੋ ਰਹੇ ਨੇ ਸਾਡੀ ਕਮਿਊਨਿਟੀ ਦੇ ਵਿੱਚ ਇਹਨੂੰ ਕਿੱਦਾਂ ਆਪਾਂ ਸਟੋਪ ਕਰਨਾ, ਕਿੱਦਾਂ ਰੋਕਣਾ, ਉਹਦੇ ਵਾਸਤੇ ਸਾਰਿਆਂ ਨੇ ਆਪੋ ਆਪਣੇ ਬਿਆਨ ਆਪੋ ਆਪਣਿਆਂ ਨੇ ਵਿਚਾਰ ਰੱਖੇ ਆ। ਜਿਹੜਾ ਪਿਛਲੇ ਵੀਕ ਦੇ ਵਿੱਚ ਜਿਹੜਾ ਐਕਸੀਡੈਂਟ ਹੋਇਆ ਤੇ ਫਿਰ ਜਿਹੜੇ ਉਹਦੇ ਉੱਤੇ ਜਿਹੜੀ ਹੇਟ ਕ੍ਰਾਈਮ ਦੀ ਗੱਲ ਜਿਹੜੀ ਚੱਲੀ, ਜਿਵੇਂ ਉਸਨੇ ਮੁੱਕਾ ਮਾਰਿਆ ਉਤਰ ਕੇ ਤੇ ਦੰਦ ਤੋੜ ਦਿੱਤੇ ਤਾਂ ਉਹਨਾਂ ਬਜ਼ੁਰਗਾਂ ਦੀ ਜਿਹੜੀ ਡੈਥ ਹੋ ਗਈ ਤੇ ਉਹਦੇ ਬਾਰੇ ਅੱਜ ਜਿਹੜਾ ਪ੍ਰੈਸ ਕਾਨਫਰੰਸ ਜਿਹੜੀ ਸਿੱਖ ਕਲਚਰ ਸੁਸਾਇਟੀ ਦੇ ਵਿੱਚ ਸਾਹਮਣੇ ਕੀਤੀ ਗਈ ਔਰ ਜਿੱਤ ਬੜੀ ਹੈਰਾਨਗੀ ਦੀ ਗੱਲ ਹੈ ਐਡਾ ਵੱਡਾ ਸਾਡੇ ਨਾਲ ਭਾਣਾ ਵਾਪਰਿਆ ਹੋਵੇ ਜਿਹਦੇ 'ਚ ਸਾਰੇ ਹੀ ਦੁਨੀਆ ਨੂੰ ਪਤਾ ਵੀ ਕੀ ਹੋਇਆ, ਸਾਡੇ ਨਾਲ ਹੇਟ ਕ੍ਰਾਈਮ ਹੋਇਆ, ਅਸੀਂ ਇਸ ਹੇਟ ਕ੍ਰਾਈਮ ਦੇ ਸ਼ਿਕਾਰ ਹੁੰਦੇ ਹਾਂ ਵਾਰ-ਵਾਰ। ਸਹੀ ਜਦੋਂ ਇਵੇਂ ਦਾ ਕੋਈ ਮਸਲਾ ਹੁੰਦਾ ਤਾਂ ਸਾਨੂੰ ਘੱਟ ਤੋਂ ਘੱਟ ਵੀ ਇੱਥੇ ਅੱਜ 500 ਬੰਦੇ ਦਾ ਇਕੱਠ ਹੋਣਾ ਚਾਹੀਦਾ ਸੀ ਵੀ ਜਿਹੜਾ ਸਾਡੇ 50 ਬੰਦੇ ਵੀ ਇੱਥੇ ਨਹੀਂ ਪਹੁੰਚੇ। ਤਾਂ ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਜਦੋਂ ਕੋਈ ਇਵੇਂ ਦਾ ਕੰਮ ਹੁੰਦਾ ਜੇ ਅਸੀਂ ਸਾਰੇ ਇਕੱਠੇ ਹੋ ਕੇ ਹੱਲਾ ਨਾ ਮਾਰ ਸਕੀਏ, ਨਾ ਉਸ ਚੀਜ਼ ਨੂੰ ਰੋਕ ਸਕੀਏ ਤਾਂ ਫਿਰ ਸਾਡੇ ਨਾਲ ਇਵੇਂ ਹੁੰਦਾ ਰਹੇਗਾ। ਅਸੀਂ ਹਮੇਸ਼ਾ ਹੇਟ ਕ੍ਰਾਈਮ ਦੇ ਸ਼ਿਕਾਰ ਹੁੰਦੇ ਰਹਾਂਗੇ। ਸਾਨੂੰ ਹਰ ਥਾਂ 'ਤੇ ਆਪਣੀ ਗੱਲ ਰੱਖਣੀ ਚਾਹੀਦੀ ਹੈ, ਸਾਰਿਆਂ ਨੂੰ ਇਕੱਠੇ ਹੋ ਕੇ ਸਾਰੀ ਕਮਿਊਨਿਟੀ ਦੇ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵੀ ਸਾਰੀ ਕਮਿਊਨਿਟੀ ਵੀ ਸਾਰੇ ਇਕੱਠੇ ਹੋਇਆ ਕਰੋ, ਇਵੇਂ ਦੇ ਪ੍ਰੋਗਰਾਮ 'ਤੇ ਹੱਲਾ ਮਾਰਿਆ ਕਰੋ ਤੇ ਤਾਂ ਹੀ ਅਸੀਂ ਕਾਮਯਾਬ ਹੋਵਾਂਗੇ। ਔਰ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਵੀ ਸਾਡੀ ਕਮਿਊਨਿਟੀ ਦੇ ਵਿੱਚ 2 ਹਿਊਮਨ ਰਾਈਟ ਕਮਿਸ਼ਨਰ ਨੇ
ਔਰ ਦੋਨੋਂ ਹੀ ਇਹਨਾਂ ਗੁਰੂ ਘਰ ਕਮੇਟੀਆਂ ਦੇ ਨਾਲ ਜੁੜੇ ਹੋਏ ਨੇ। ਇੱਕ ਗੁਰਦੇਵ ਸਿੰਘ ਕੰਗ ਜਿਹੜੇ ਕਿ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੀ ਮੈਨੇਜਮੈਂਟ ਕਮੇਟੀ ਦੇ ਨਾਲ ਜੁੜੇ ਹੋਏ ਨੇ, ਔਰ ਦੂਸਰੀ ਸਾਈਡ ਨੇ ਰਘਬੀਰ ਸਿੰਘ ਸੁਭਾਨਪੁਰ ਜਿਹੜੇ ਕਿ ਗੁਰਦੁਆਰਾ ਬਾਬਾ ਮੱਖਣ ਸ਼ਾਹ ਲਵਾਣਾ ਸਿੱਖ ਸੈਂਟਰ ਦੀ ਮੈਨੇਜਮੈਂਟ ਕਮੇਟੀ ਦੇ ਨਾਲ ਜੁੜੇ ਹੋਏ ਨੇ। ਆਓ ਉਹਨਾਂ ਦੇ ਵਿਚਾਰ ਸੁਣਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ ਹੈ ਇਹਨਾਂ ਪ੍ਰੈਸ ਕਾਨਫਰੰਸ ਦੇ ਵਿੱਚ, ਉਹ ਵੀ ਸ਼ਾਮਲ ਹੋਏ ਸੀ। It's very the same question I want to be a demand from the mayor. The question is, my demand is, when all the religions have our history education in the school system, because the education board, I'm requesting our honorable mayor, add the Sikh religion history and the education board, because in the future, our all young generation, whoever in the school, and when they grow up, even going on the street, they're never going to be hate crime against the Sikh community. I'm requesting our honorable mayor, please let's do that and add our Sikh religion history in the education board. Our respectful elder, like father, who got very little accident and got beaten to death in front of his wife. And he is taking his wife to the hospital to see the doctor. Imagine if something happened to anybody else. And we really appreciate our mayor, administration, police department, who always stand with Sikh community. So something need to be done. So our education system, I think, they should have special education for Sikhs, because only our religion, our people get a problem. If somebody else get a target, they are getting of their religion. We are getting target for innocent of the people, lacks of our Sikh religion knowledge, other peoples, So we need something to be done. I really appreciate for Jennifer Rajkumar, who's our girl. She's Punjabi, first Indian girl, Punjabi girl, becoming a assembly woman from Great Nichau city. She always stand with us. All our local leaders we really appreciate. And this Gurdwara, for all the public, whenever they need something, we stand for that. So I don't want to take much time. Ms. Eric, our mayor, we welcome you. You always stand with us, and we welcome you from our congregation. Thank you very much. ਸੋ ਤੁਸੀਂ ਸੁਣਿਆ ਹੈ ਸਾਡੇ ਕਮਿਊਨਿਟੀ ਦੇ ਨੁਮਾਇੰਦੇ ਆ ਜਿਹੜੇ ਉਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ, ਇਸ ਤਰ੍ਹਾਂ ਦੀਆਂ ਪ੍ਰੈਸ ਕਾਨਫਰੰਸਾਂ ਜਿਹੜੀਆਂ ਆਰਗੇਨਾਈਜ਼ ਕਰ ਰਹੇ ਨੇ। ਔਰ ਆਓ ਹੁਣ ਜਾਣਦੇ ਹਾਂ ਇੱਥੋਂ ਦੇ ਮੇਅਰ ਐਰਿਕ ਐਡਮ ਦਾ ਕੀ ਕਹਿਣਾ ਹੈ ਇਸ ਪ੍ਰੈਸ ਕਾਨਫਰੰਸ ਦੇ ਵਿੱਚ, ਔਰ ਕਿਸ ਤਰ੍ਹਾਂ ਉਹ ਸਾਡੀ ਕਮਿਊਨਿਟੀ ਦੇ ਨਾਲ ਖੜੇ। ਕਿਉਂਕਿ ਜਦੋਂ ਵੋਟਾਂ ਹੁੰਦੀਆਂ ਉਦੋਂ ਤਾਂ ਇਹ ਲੀਡਰ ਸਾਡੇ ਕੋਲੇ ਆਉਂਦੇ ਨੇ, ਪਰ ਜਦੋਂ ਸਾਡੇ ਤੇ ਕੋਈ ਭੀੜ ਪੈਂਦੀ ਆ, ਸਾਡੇ ਤੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ, ਤਾਂ ਇਸ ਤਰ੍ਹਾਂ ਦੇ ਲੀਡਰਸ ਜੇ ਸਾਡੇ ਨਾਲ ਆ ਕੇ ਅੱਜ ਖੜ੍ਹਦੇ ਨੇ ਤਾਂ ਸਾਨੂੰ ਪਤਾ ਲੱਗਦਾ ਵੀ ਅਸੀਂ ਇਹਨਾਂ ਨੂੰ ਜੇ ਵੋਟਾਂ ਪਾ ਕੇ ਜਿਤਾਇਆ ਤੇ ਅੱਜ ਦੁੱਖ ਦੀ ਘੜੀ ਦੇ ਵਿੱਚ ਸਾਡੇ ਨਾਲ ਖੜੇ ਨੇ, ਔਰ ਫਿਊਚਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ ਉਹਦੇ ਬਾਰੇ ਭਰੋਸਾ ਦੇ ਰਹੇ ਨੇ। ਆਓ ਸੁਣਦੇ ਹਾਂ ਐਰਿਕ ਐਡਮਸ ਉਹਨਾਂ ਦਾ ਕੀ ਕਹਿਣਾ, ਔਰ ਉਸ ਦੇ ਨਾਲ ਹੀ ਜੈਨੀਫਰ ਰਾਜਕੁਮਾਰ ਅਸੈਂਬਲੀ ਵੂਮਨ ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ। So much, Assemblywoman, you've been a real leader for this communities specifically, but for the people of this city and state generally. And the role of mayor, I say over and over again, it is a substantive role and it is a symbolic role. Both of them must be fulfilled to its completion. And the sword that you gave me is a symbol of how, as the mayor, I must be your protector. And when a member of your community is harmed, I take full responsibility of that. I cannot allow any community member to be harmed. It is my obligation to protect, as I did as a police officer and as I am doing now as the mayor. It is so ironic that my knowledge of what your turban represent your history of being a protector, that is now being used as a target and a tool to seek out
and harm your community. It is so important what Pastor Monroe stated as we communicated on Monday after this terrible incident. Jasmine should still be with us. He should still be with his son. He should still be living out the American dream, watching his son, who's now an immigration attorney. He should still be looking and part of this community. That dream turned into a nightmare the other day when his life was taken from us prematurely. We must have a full frontal assault on ending hate on many different levels. Over 500,000 Sikhs across the country are organizing to end the hate. This is our fight for civil rights. This is our demand. Stop the hate. Stop the targeting of Sikh Americans. And see the Sikhs for who we really are. The protectors of society. Proud Americans with generous hearts. As the first and only Punjabi elected to state office, I am your fighter in the halls of government. And since I was a child, my uncle always told me, the Sikhs are our protectors. The Sikhs are the protectors of society. But now we need to ask, who is protecting the Sikhs? And the answer is us. We will protect the Sikhs. New York City Mayor Eric Adams is here. I am here. You are here. For the first time, we are going to use the levers of government to end hate crimes against Sikh Americans. And for the first time, we are going to come together and, as others have said, educate. We're going to educate New York State, the United States, and the entire world about who the Sikh people truly are, so we are not attacked and misunderstood. In 2021 alone, hate crimes against Sikh Americans across the country increased 140%. Sadly, Sikh Americans are among our nation's most targeted religious groups because of their distinctive appearance, wearing turbans on their head. ਸੋ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਸੀਂ ਅੱਜ ਸੁਣਿਆ ਵੀ ਕਿਸ ਤਰ੍ਹਾਂ ਮਨਜਿੰਦਰ ਸਿੰਘ ਸੰਧੂ ਹੁਣਾਂ ਦੇ ਨਾਲ ਜਸਮੀਰ ਸਿੰਘ ਹੁਣਾਂ ਦੇ ਨਾਲ ਜਿਹੜੀ ਘਟਨਾ ਵਾਪਰੀ ਆ ਉਹਦੇ ਰਿਐਕਸ਼ਨ ਦੇ ਵਜੋਂ ਫਿਰ ਇੱਥੋਂ ਦੇ ਜਿਹੜੇ ਅਮਰੀਕਨ ਲੀਡਰ ਹੈ ਉਹ ਸਾਰੇ ਅੱਜ ਇਕੱਠੇ ਹੋ ਕੇ ਅੱਜ ਸਾਡੀ ਕਮਿਊਨਿਟੀ ਦੇ ਨਾਲ ਖੜੇ ਨੇ ਔਰ ਹੋਰ ਵੀ ਸਾਡੀ ਕਮਿਊਨਿਟੀ ਦੇ ਕਈ ਨੁਮਾਇੰਦੇ ਆ ਉਹਨਾਂ ਦਾ ਕੀ ਕਹਿਣਾ ਆਓ ਸੁਣਦੇ ਹਾਂ। ਖਾਸ ਤੌਰ ਤੇ ਮੈਂ ਇੱਥੇ ਜ਼ਿਕਰ ਕਰਨਾ ਚਾਹਾਂਗਾ ਹਰਪ੍ਰੀਤ ਸਿੰਘ ਤੂਰ ਹੁਣਾਂ ਦਾ, ਕਿਉਂਕਿ ਸਾਡੀ ਕਮਿਊਨਿਟੀ ਦੇ ਨਾਲ ਜਿਹੜੇ ਅਮਰੀਕਨ ਲੀਡਰਸ ਦੀ ਜਿਹੜੀ ਸਾਂਝ ਆ ਉਹਦੇ ਵਿੱਚ ਇੱਕ ਬ੍ਰਿਜ ਦਾ ਇੱਕ ਪੁਲ ਦਾ ਕੰਮ ਕਰਦੇ ਨੇ ਹਰਪ੍ਰੀਤ ਸਿੰਘ ਤੂਰ ਹੁਣੀ ਔਰ ਇੱਕ ਨਵਾਂ ਨੌਜਵਾਨ ਆਗੂ ਹੈ ਸਿੱਖ ਕਮਿਊਨਿਟੀ ਦੇ ਵਿੱਚ ਉਹ ਹੈ ਜਪਨੀਤ ਸਿੰਘ, ਉਹ ਵੀ ਬਹੁਤ ਵਧੀਆ ਕੰਮ ਕਰ ਰਿਹਾ। ਸੋ ਆਓ ਸੁਣਦੇ ਹਾਂ ਜਪਨੀਤ ਸਿੰਘ ਹੁਣਾਂ ਦਾ ਔਰ ਹਰਪ੍ਰੀਤ ਸਿੰਘ ਤੂਰ ਹੁਣਾਂ ਦਾ ਇਸ ਵਿਸ਼ੇ ਤੇ ਕੀ ਕਹਿਣਾ ਹੈ। And we just cannot stop hate within a day or two. But at the same time, the day we stop working to make everybody realize that we are all equal irrespective of what we look like from outside, if we pause before we reach that destination, then we are not doing justice to our coming generations. I know we have here, even though he's going to speak, I always call him the first elected Jewish, Asian, Punjabi, Assemblyman David Wapron. It took him 7 years to get the bill passed and signed by the then Governor Cuomo on April 9, 2019, Freedom of Religion or Religious Garb Bill. It was passing in the Assembly but not in the Senate, but finally we were able to achieve because we never gave up. And those people who worked for it, those were not just the Sikhs, those were the Muslims, those were the Christians, those were Jewish, you name it, and they were there. So this is our fight. This is not individual fight. This is not about the Sikh. This is not about non-Sikhs. This is about the human survivability. And this city, the best city in the world,
You know, it's unfortunate that we are gathering in such a sad situation, but something that's not too foreign to our community as well as other communities that are present here today. So I want to thank my interfaith partners for joining us today, all our elected officials that on such a short notice, there's so much going on in this city, but they decided to stand here with the Sikh community as well as other minority communities that have been victims of hate for far too long. So as you guys may have known, a few days ago we had an elderly Sikh uncle that is beloved to this community. We have his son right next to us that was going about his day with his wife, coming back from an appointment, and unfortunately, due to a road rage incident, that turned very violent. That situation turned into a hate crime, and we are here today to make sure that it gets investigated and prosecuted to the fullest extent as a hate crime. ਜਿਸ ਤਰ੍ਹਾਂ ਤੁਸੀਂ ਸੁਣਿਆ ਹੈ ਮੇਅਰ ਐਰਿਕ ਐਡਮ ਹੋਣਾ ਨੂੰ, ਅਸੈਂਬਲੀ ਵੂਮਨ ਜੈਨੀਫਰ ਰਾਜਕੁਮਾਰ ਹੋਣਾ ਨੂੰ, ਇਹ ਸਾਰੇ ਅਮਰੀਕਨ ਲੀਡਰ ਨੇ ਜਿਹੜੇ ਕਿ ਅੱਜ ਸਾਡੀ ਕਮਿਊਨਿਟੀ ਦੇ ਨਾਲ ਖੜੇ ਨੇ। ਇਸੇ ਤਰ੍ਹਾਂ ਹੋਰ ਵੀ ਕਈ ਅਮਰੀਕਨ ਲੀਡਰ, ਐਡਰਿਨ ਐਡਮਸ ਔਰ ਹੋਰ ਕਈ ਅਮਰੀਕਨ ਲੀਡਰਸ ਦਾ ਕੀ ਕਹਿਣਾ ਹੈ ਇਸ ਵਿਸ਼ੇ ਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ, ਆਓ ਉਹ ਵੀ ਸੁਣਦੇ ਹਾਂ। Ignorance breeds hate. As our public advocate has just stated, the more we dismiss each other and focus on our differences instead of what we have in common and what unites us, the easier it becomes for someone to deprive us of our amazing, beautiful humanity. We all bleed the same, brothers and sisters. All of our blood is red blood. That's right. All shed blood looks the same. My blood looks the same as your blood, and your blood looks the same as my blood. We share the same big dreams for our families, for our households, for our loved ones. We want the same peace in our communities, for our children to have a better place to live. And as New Yorkers, it is up to us to take care of each other. It is up to us to stand up against hate and to educate each other on our beautiful cultures, beautiful religions, beautiful beliefs that coexist in our multicultural city. Through our collective efforts to denounce hate speech and violence and educate our neighbors, we can work together. And the Sikhs have always promoted the idea of equality, the idea that we're all in this together, we're all the same. And there's a breakdown happening in our society, and again, the awful things we see going on throughout the world. And it's up to us to, one, promote love, to promote the ideas of equality that this country is founded upon, that our religions are founded upon, but also to hold people accountable when they break the rules. Because we're not going to convince everybody to love. We're not going to be able to legislate people's feelings. But we can regulate their behavior. And when people commit crimes, this is a crime. Multiple crimes. ਇਹ ਸੀ ਜੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ, ਜਿਹਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਵੀ 2 ਪ੍ਰੈਸ ਕਾਨਫਰੰਸਾਂ ਆਰਗੇਨਾਈਜ਼ ਕੀਤੀਆਂ ਗਈਆਂ ਇੱਥੋਂ ਦੇ ਸਾਡੇ ਨੁਮਾਇੰਦਿਆਂ ਵੱਲੋਂ, ਸਿਟੀ ਦੇ ਜਿੰਨੇ ਵੀ ਇੱਥੇ ਲੀਡਰਸ ਨੇ ਉਹਨਾਂ ਦੇ ਨਾਲ ਮਿਲ ਕੇ। ਔਰ ਜਿਹੜੀਆਂ ਘਟਨਾਵਾਂ 2 ਵੱਡੀਆਂ ਸਿੱਖਾਂ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਹੋਈਆਂ ਉਹਨੂੰ ਕੰਡੈਮ ਕੀਤਾ ਗਿਆ ਇੱਥੋਂ ਦੇ ਅਮਰੀਕਨ ਲੀਡਰਸ ਵੱਲੋਂ, ਔਰ ਭਰੋਸਾ ਦਿੱਤਾ ਗਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਸਿੱਖਾਂ ਦੇ ਨਾਲ ਨਹੀਂ ਹੋਣਗੀਆਂ, ਔਰ ਇਹਨਾਂ ਦੋਨਾਂ ਘਟਨਾਵਾਂ ਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਏਗੀ ਔਰ ਦੋਸ਼ੀਆਂ ਨੂੰ ਬਣਦੀ ਜਿਹੜੀ ਆ ਉਹ ਸਜ਼ਾ ਹੋਏਗੀ। ਸੋ ਇਹ ਬਹੁਤ ਵਧੀਆ ਉਪਰਾਲਾ ਹੈ ਸਾਡੀ ਕਮਿਊਨਿਟੀ ਦੇ ਨੁਮਾਇੰਦਿਆਂ ਦਾ, ਗੁਰੂ ਘਰ ਕਮੇਟੀਆਂ ਦਾ ਵੀ, ਇੱਥੋਂ ਦੇ ਅਮਰੀਕਨ ਲੀਡਰਸ ਨੂੰ ਨਾਲ ਲੈ ਕੇ ਇੱਕ ਪ੍ਰੈਸ ਕਾਨਫਰੰਸ ਜਿਹੜੀ ਆਰਗੇਨਾਈਜ਼ ਕੀਤੀ ਜਾਵੇ ਤਾਂ ਕਿ ਇੱਥੋਂ ਦੇ ਲੀਡਰਸ ਤੱਕ ਵੀ ਗੱਲ ਪਹੁੰਚੇ, ਇੱਥੋਂ ਦੇ ਲੋਕਾਂ ਤੱਕ ਵੀ ਗੱਲ ਪਹੁੰਚੇ। ਔਰ ਜਦੋਂ ਮੇਅਰ ਵਰਗੇ ਵੱਡੇ ਕੈਂਡੀਡੇਟ ਜਦੋਂ ਇੱਥੇ ਸਾਡੇ ਗੁਰੂ ਘਰ ਦੇ ਵਿੱਚ ਆਉਣਗੇ, ਵੱਡੇ ਲੀਡਰ ਸਾਡੇ ਗੁਰੂ ਘਰ ਦੇ ਵਿੱਚ ਆਉਣਗੇ, ਤਾਂ ਉਹਨਾਂ ਦੀ ਗੱਲ ਹੈ ਜਿਹੜੀ ਉਹ ਫਿਰ ਸਾਰੀ ਕਮਿਊਨਿਟੀਆਂ ਤੱਕ ਚਲੀ ਜਾਏਗੀ। ਉਹਨਾਂ ਨੂੰ ਸਾਰੀਆਂ ਕਮਿਊਨਿਟੀਆਂ ਜਦੋਂ ਸੁਣਨਗੀਆਂ ਵੀ ਸਿੱਖਾਂ ਦੇ ਨਾਲ ਜਿਹੜੀ ਘਟਨਾ ਵਾਪਰੀ ਹੈ, ਇਸ ਤਰ੍ਹਾਂ ਦੀ ਘਟਨਾ ਨਹੀਂ ਹੋਣੀ ਚਾਹੀਦੀ, ਔਰ ਸਿੱਖਾਂ ਦੀ ਪੱਗ ਕੀ ਹੈ, ਸਿੱਖ ਪੱਗ ਕਿਉਂ ਬੰਨ੍ਹਦੇ ਨੇ, ਇਹਦੇ ਬਾਰੇ ਜਿਹੜੀ ਹੈ ਜਾਣਕਾਰੀ ਇਸ ਤਰ੍ਹਾਂ ਦੀਆਂ ਪ੍ਰੈਸ ਕਾਨਫਰੰਸਾਂ ਤੋਂ ਫਿਰ ਦੂਸਰੀਆਂ ਕਮਿਊਨਿਟੀਆਂ ਤੱਕ ਜਾਂਦੀ ਹੈ। ਸੋ ਬਹੁਤ ਵਧੀਆ ਉਪਰਾਲਾ ਹੈ ਪ੍ਰੈਸ ਕਾਨਫਰੰਸ ਆਰਗੇਨਾਈਜ਼ ਕਰਨ ਦਾ। ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਔਰ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੀ ਮੈਨੇਜਮੈਂਟ ਕਮੇਟੀ ਵੱਲੋਂ ਇਹ ਉਪਰਾਲੇ ਜਿਹੜੇ ਆ ਬਹੁਤ ਸਾਰਥਕ ਸਿੱਧ ਹੋਣਗੇ। ਸੋ ਅੱਜ ਦੇ ਪ੍ਰੋਗਰਾਮ ਨਾਲ ਰਿਲੇਟਡ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ gilpardeep11@yahoo.in। ਹੁਣ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਹੁਣ ਤੁਸੀਂ ਦੇਖ ਸਕਦੇ ਹੋ। ਗਲੋਬਲ ਪੰਜਾਬ ਟੀਵੀ ਨੂੰ ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ। ਗਲੋਬਲ ਪੰਜਾਬ ਤੇ ਕਿਸੇ ਵੀ ਤਰ੍ਹਾਂ ਦੀ ਨਿਊਜ਼, ਇਵੈਂਟ ਕਵਰੇਜ ਜਾਂ ਐਡਵਰਟਾਈਜ਼ਮੈਂਟ ਲਈ ਸੰਪਰਕ ਕਰੋ ਗਿੱਲ ਪ੍ਰਦੀਪ 6465206706। ਈਮੇਲ gillpardeep11@yahoo.in।